ਪੰਜਾਬ ਦੇ ਹਜ਼ਾਰਾਂ ਵਰ੍ਹਿਆਂ ਪੁਰਾਣੇ ਸਕਾਫਤੀ ਤਿਉਹਾਰ ਵਿਸਾਖੀ ਦੀ ਸਿੱਖ ਧਰਮ ਨਾਲ ਤਾਰੀਖੀ ਤੌਰ 'ਤੇ ਕੋਈ ਜੁੜਤ ਨਹੀਂ। ਇਸ ਲਈ ਇਸ ਤਿਉਹਾਰ ਨੂੰ ਸਿੱਖ ਧਰਮ ਨਾਲ ਜੋੜ ਕੇ ਸਿੱਖਾਂ ਦਾ ਤਿਉਹਾਰ ਆਖਣਾ ਗਲਤ ਹੈ। ਅੱਜ ਅਸੀਂ ਗੱਲ ਕਰਾਂਗੇ ਪੰਜਾਬ ਦੇ ਸਦੀਆਂ ਪੁਰਾਣੇ ਤਿਉਹਾਰ ਵਿਸਾਖੀ ਦੇ ਬਾਰੇ। ਕੁਝ ਲੋਕ ਇਹਨੂੰ ਸਿੱਖ ਧਰਮ ਨਾਲ ਜੋੜਨ ਦੀ ਕੋਸ਼ਿਸ਼ ਕਰਦੇ ਨੇ। ਇਸ ਵੀਡੀਓ ਦੇ ਜ਼ਰੀਏ ਅਸੀਂ ਇਹ ਜਾਣਾਂਗੇ ਕਿ ਇਹ ਤਿਉਹਾਰ ਜਿਹੜਾ ਸਿੱਖ ਧਰਮ ਦਾ ਮਜ਼ਹਬੀ ਤਿਉਹਾਰ ਹੈ ਜਾਂ ਪੰਜਾਬ ਦਾ ਸਦੀਆਂ ਪੁਰਾਣਾ ਸਕਾਫਤੀ ਤਿਉਹਾਰ। ਅੱਗੇ ਜਾਣ ਤੋਂ ਪਹਿਲਾਂ ਸਾਰਿਆਂ ਬਿਰਾਵਾਂ ਨੂੰ ਮੇਰੀ ਇਹ ਬੇਨਤੀ ਕਿ ਅਗਰ ਤੁਸੀਂ ਚੈਨਲ 'ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰੋ। ਇਹ ਤੁਹਾਡਾ ਸਾਡੇ ਲਈ ਇਨਾਮ ਹੁੰਦਾ ਹੈ। ਸ਼ਬਦ ਵਿਸਾਖੀ ਵਿਸਾਖ ਤੋਂ ਬਣਿਆ ਹੈ। ਪੰਜਾਬ ਦੇ ਲੋਕ ਕਣਕਾਂ ਦੀ ਵਾਢੀ ਅਤੇ ਨਵੇਂ ਪੰਜਾਬੀ ਸਾਲ ਦੀਆਂ ਖੁਸ਼ੀਆਂ ਮਨਾਉਂਦੇ ਨੇ। ਵਿਸਾਖੀ ਦੀ ਪੰਜਾਬ ਦੀ ਤਾਰੀਖ ਅਤੇ ਪੰਜਾਬੀ ਸਕਾਫਤ ਵਿੱਚ ਖਾਸ ਅਹਿਮੀਅਤ ਹੈ। ਪੰਜਾਬ ਪਾਕਿਸਤਾਨ ਵਿੱਚ ਇਹਨੂੰ ਹਰ ਮਜ਼ਹਬ ਦੇ ਲੋਕ ਮਨਾਉਂਦੇ ਨੇ। ਚੜ੍ਹਦੇ ਪੰਜਾਬ ਵਿੱਚ ਕੁਝ ਲੋਕ ਇਹਨੂੰ ਆਪਣੇ ਧਰਮ ਨਾਲ ਜੋੜਨ ਦੀ ਕੋਸ਼ਿਸ਼ ਕਰਦੇ ਨੇ, ਜਦਕਿ ਸਿੱਖ ਮਜ਼ਹਬ ਦੀ ਬੁਨਿਆਦ 1669 ਵਿੱਚ ਰੱਖੀ ਗਈ ਅਤੇ ਪੰਜਾਬ ਵਿੱਚ ਕਣਕ ਦੀ ਵਾਹੀ ਬੀਜੀ ਹਜ਼ਾਰਾਂ ਵਰ੍ਹਿਆਂ ਤੋਂ ਕੀਤੀ ਜਾ ਰਹੀ ਹੈ। ਕਣਕ ਦੀ ਵਾਹੀ ਬੀਜੀ ਦੇ ਆਸਾਰ ਹੜੱਪਾ ਰਹਿਤਲ ਤੋਂ ਵੀ ਦਰਿਆਫਤ ਹੋਏ ਨੇ। ਪੰਜਾਬ ਦੇ ਹਜ਼ਾਰਾਂ ਵਰ੍ਹਿਆਂ ਪੁਰਾਣੇ ਸਕਾਫਤੀ ਤਿਉਹਾਰ ਵਿਸਾਖੀ ਦੀ ਸਿੱਖ ਧਰਮ ਨਾਲ ਤਾਰੀਖੀ ਤੌਰ 'ਤੇ ਕੋਈ ਜੁੜਤ ਨਹੀਂ। ਇਸ ਲਈ ਇਸ ਤਿਉਹਾਰ ਨੂੰ ਸਿੱਖ ਧਰਮ ਨਾਲ ਜੋੜ ਕੇ ਸਿੱਖਾਂ ਦਾ ਤਿਉਹਾਰ ਆਖਣਾ ਗਲਤ ਹੈ। ਇਹ ਪੰਜਾਬੀਆਂ ਦਾ ਤਿਉਹਾਰ ਹੈ, ਧਰਮ ਭਾਵੇਂ ਕੋਈ ਹੋਵੇ। ਵਿਸਾਖੀ ਪੰਜਾਬ ਦਾ ਤਿਉਹਾਰ ਹੈ ਜਿਸ ਦਾ ਸੰਬੰਧ ਧਰਤੀ ਨਾਲ ਹੈ, ਨਾ ਕਿ ਧਰਮ ਨਾਲ। ਵਿਸਾਖੀ ਦਾ ਤਿਉਹਾਰ ਪੰਜਾਬ ਦੇ ਵਾਸੀ ਖਰੀਫ ਦੀ ਫਸਲ ਦੇ ਉਤਰਣ ਦੀ ਖੁਸ਼ੀ ਵਿੱਚ ਮਨਾਉਂਦੇ ਨੇ। ਪੰਜਾਬੀ ਰਹਿਤਲ ਵਿੱਚ ਇਸ ਦਿਨ ਦਾ ਆਪਣਾ ਹੀ ਇੱਕ ਮਕਾਮ ਹੈ। ਜਦੋਂ ਤੱਕ ਕਣਕਾਂ ਵਾਹੀਆਂ ਬੀਜੀਆਂ ਅਤੇ ਚੱਕੀਆਂ ਜਾਂਦੀਆਂ ਰਹਿਣਗੀਆਂ, ਪੰਜਾਬ ਦੇ ਜ਼ਿੰਦਾ ਦਿਲ ਵਾਸੀ ਵਿਸਾਖੀ ਮਨਾਉਂਦੇ ਰਹਿਣਗੇ। ਪੁਰਾਣਿਆਂ ਵੇਲਿਆਂ ਵਿੱਚ ਹਰ ਪਿੰਡ ਅਤੇ ਗ੍ਰਾਮ ਵਿੱਚ ਮੇਲੇ ਲੱਗਦੇ ਸਨ ਅਤੇ ਪੰਜਾਬੀ ਲੋਕ ਨਵੇਂ ਵੇਲੇ ਦੀ ਖੁਸ਼ੀ ਮਨਾਉਂਦੇ ਸਨ। 47 ਦੀ ਵੰਡ ਤੋਂ ਪਹਿਲਾਂ ਪੰਜਾਬੀ, ਮੁਸਲਮਾਨ, ਸਿੱਖ ਅਤੇ ਹਿੰਦੂ ਰਲ ਕੇ ਵਿਸਾਖੀ ਦਾ ਤਿਉਹਾਰ ਮਨਾਉਂਦੇ ਸਨ, ਪਰ ਹੁਣ ਲੋਕ ਬਹੁਤ ਘੱਟ ਇਸ ਤਿਉਹਾਰ ਨੂੰ ਮਨਾਉਂਦੇ ਨੇ, ਕਿਉਂ ਜੇ ਨਵੀਂ ਪੀੜ੍ਹੀ ਇਸ ਤਿਉਹਾਰ ਨੂੰ ਸਿੱਖਾਂ ਦਾ ਤਿਉਹਾਰ ਮੰਨਦੀ ਹੈ, ਪਰ ਇਹ ਸਿੱਖਾਂ ਦਾ ਮਜ਼ਹਬੀ ਤਿਉਹਾਰ ਨਹੀਂ। ਇਸ ਦਾ ਧਰਮ ਨਾਲ ਕੋਈ ਤਲਕ ਨਹੀਂ। ਇਹ ਪੰਜਾਬੀਆਂ ਦਾ ਤਿਉਹਾਰ ਹੈ, ਭਾਵੇਂ ਚੜ੍ਹਦਾ ਪੰਜਾਬ ਹੋਵੇ ਅਤੇ ਭਾਵੇਂ ਲਹਿੰਦਾ। ਪੱਕੀ ਫਸਲ 'ਤੇ ਬਾਰਿਸ਼ ਹੋਣਾ, ਢੇਰ ਮੁਸੀਬਤ ਪਾਰੀ, ਸਿੱਟਿਆਂ ਉੱਤੇ ਕਣੀਆਂ ਡਿੱਗਣ, ਸੀਨੇ ਚਲਦੀ ਆਰੀ, ਰੱਬਾ ਤੇਰੀ ਰਹਿਮਤ ਵੱਸੇ ਵੱਸੇ ਲੱਖ ਲੱਖ ਵਾਰੀ, ਚੇਤ ਵਿਸਾਖ ਤੋਂ ਬਾਅਦ ਹੀ ਵੱਸੇ ਵੱਸੇ ਭਾਵੇਂ ਸਾਰੀ। ਸਭ ਦੀ ਫਸਲ ਨੂੰ ਕੁਝ ਨਾ ਹੋਵੇ, ਸਾਰੇ ਕਰਨ ਦੁਆਵਾਂ, ਪੁੱਤ ਕਣਕਾਂ ਦੇ ਬੋਲ ਬਿਠਾਵਣ, ਮਾਵਾਂ ਵੇਖਣ ਰਾਵਾਂ, ਮਾਵਾਂ ਵੇਖਣ ਰਾਵਾਂ।